बाकी जी है सत्तर दे आए उदो सानू टिकटर दस दे आए थे दोनों पासे का किराया रख के आए थे जिहड़े पहला आए इतो पेमेंट से रख के आए हुए है जी सानू टिकटर दस दे चलो असि उन्होंने लंघ गए मुड़ के आ गए जी रफरूजी रफूजी भी रफूजी दसते सिस्टम चलता ही रहना अभी भी चलता है हम भी औखे सौखे हो गए इन्हों ऐसा ही लंघना पैना बिलकुल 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 जी बिलकुल थोड़ा बहुत चलो जिन्ना नवे थां आके सुख सुख चलने पैंदे जी बिलकुल जी बिलकुल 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 जी बस थोड़ी बहुत तकलीफ तो चलनी पैनी है जी बिलकुल लापित की कहना चाहोगे देखो तुसी सारे कॉलर्स ही सुनी यह सारे वो कॉलर्स ने जिहड़े कि स्टूडेंटां नूं प्यार करदे ने करना भी चाहुंदे ने वो कहिंदे ने साडे आपदे तां बच्चे नहीं यह बच्चे बगाने तां है नहीं है ना पर नो डाउट क्योंकि वह सताए हुए ने उन्हां दी अपनियां शिकायतां ने जिहदे करके उन्हां नूं गुस्सा आउंदा है सो तुसी कुछ कहना चाहोगे मैनूं लगदा कॉलर्स एक दी होर कॉल अटेंड करदे आ फिर मैं तुहाडा इत्थे जवाब लैनी आ सत श्री अकाल जी हाँ जी सर सत श्री अकाल जी जी हाँ जी बोलो जी की कहना चाहुंदे हो मतलब पाड़ा जान के लोग बधाई जांदे मेरे को भी स्टूडेंट बहुत ज्यादा ही रहिंदे आ दो नजर रहिंदे हैगे कोई प्रॉब्लम नहीं है उन्हां दी सा हर वेले बहुत बारी कई प्रोग्राम रेडियो ते भी आंदे टीवी ते भी जे तुसी रेंट नहीं दिंदा तुसी उहनू बोदर नहीं कर सकदे इत्थे लोग रेंट मार मार के भी चल जांदे जिवें हुण तुहाडे कोल स्टूडेंट बिलकुल हां जी जुनियन बन दया ना इना भी हानिकारक आते नवा पुराना कोई नी है अर्गे चार चार डाले से भी आके काम करते रहे पर असि कद महसूस नहीं किया है भी सानू जी पुराने आए या फलाने आए या देखो पुराने कोई भी नहीं होंदा इन्हें भी पुराने हो जाना है हाँ जी इन्होंने भी अठारह भी डाले की जॉब करते होने चार चार पांच पांच छह डाले से काम करते रहे हैं प्रोग्राम कोई जवान भी थोड़े को मुंडा आया देखो बहुत लोग ये कही कहते जी थोड़ा हक वा थोड़ा रेंट नहीं मंग सकता थोड़ा तुसी ना भी दो भी कोई प्रॉब्लम नहीं देखो अगा पछा हो जाता कई बंदे को काम नहीं होंगे सेपरेट आंदे घर आले ना थोड़ा जा करो भी हाँ भी असि मुल महीने देवे हूं जेडे लोग कई मैं ये नहीं कहता है बहुत क्योंकि मैं थोड़ा दसा भी साढ़े को किन्ने न्याणे रेंदे आ बड़े मजे न रेंदे आ मेरे जिस मैं रहना है इतने मेरे को न्याणे दो साल तो रह रहे हैं
ਕਦੇ ਸਾਨੂੰ ਪਤਾ ਨਹੀਂ ਲੱਗਦਾ ਕਦੋਂ ਆਉਂਦੇ ਕਦੋਂ ਜਾਂਦੇ ਆ ਉਹ ਬੜੇ ਮਜ਼ੇ ਨਾਲ ਰਹਿੰਦੇ ਫਿਰ ਅਸੀਂ ਉਹਨਾਂ ਨੂੰ ਹਰ ਵੇਲੇ ਉਹ ਆਪਣੇ ਬੱਚਿਆਂ ਨੂੰ ਵੱਧ ਪਿਆਰ ਕਰਦੇ ਆ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਜਿਹੜਾ ਨਵਿਆਂ ਪੁਰਾਣਿਆਂ ਦੀ ਗੱਲ ਕਰਦੇ ਆ ਇਹ ਬਹੁਤ ਮਾੜੀ ਗੱਲ ਆ ਇਹ ਵੀ ਪੁਰਾਣੇ ਹੋਏ ਨਾ ਜਿਹੜੇ ਪੁਰਾਣੇ ਹੋਏ ਆ ਜੇ ਦੇਖਿਆ ਜਾਵੇ ਇਹ ਜਿਹੜੇ ਜਿਹਨੇ ਅਸਲੀ ਪੁਰਾਣੇ ਆ ਜਿਹਨੇ ਸਾਡੇ ਲਈ ਰਾਹ ਖੋਲਿਆ ਉਹਨਾਂ ਨੂੰ ਤੁਸੀਂ ਨੋਏ ਨੀ ਲੈਂਦੇ ਹਾਂਜੀ ਬਿਲਕੁਲ ਹੁਣ ਸਟੂਡੈਂਟ ਕਹਿੰਦੇ ਆ ਵੀ ਅਸੀਂ ਇੰਨੇ ਪੈਸੇ ਦੇ ਕੇ ਆਉਣੇ ਜਿਹਨੇ ਇਹ ਹੁਣ ਪੈਸੇ ਅਸੀਂ ਜਿੰਨਾ ਟਾਈਮਾਂ ਚ ਆਏ ਸੀ ਉਦੋਂ 20 ਰੁਪਏ ਡਾਲਰ ਦੇ 20 ਰੁਪਏ ਬਣਦੇ ਸੀ ਅਸੀਂ 4-4, 5-5 ਲੱਖ ਰੁਪਇਆ ਲਾ ਕੇ ਆਏ ਸੀ ਜੀ ਬਿਲਕੁਲ ਜੀ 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 ਤੇ ਉਦੋਂ ਸਾਰੇ 25-30 ਡਾਲੇ 35 ਬਣਦੇ ਹੁੰਦੇ ਸੀ ਦਿਹਾੜੀ ਦੇ ਤੇ ਵਕੀਲ ਰੱਜ ਕੇ ਪੈਸੇ ਲੈਂਦੇ ਸੀਗੇ ਉਹ ਜੀ ਗੱਲਾਂ ਹੁੰਦੀਆਂ ਉਹ ਦੇਖੋ ਹਰੇਕ ਬੰਦੇ ਦਾ ਸਾਨੂੰ ਪੁਗਿਆ ਅਸੀਂ ਆ ਗਏ ਇਹਨਾਂ ਨੂੰ ਪੁਗਿਆ ਇਹ ਆ ਗਏ ਆ ਦੂਜੇ ਪਾਸੇ ਜਿਹੜਾ ਹੀ ਬੀਸੀ ਆ ਨਾ ਤੁਸੀਂ ਕਦੇ ਨੋਟ ਕਰਕੇ ਦੇਖ ਲੈਣੇ ਨਿਆਣੇ ਵੀ ਇਸ ਬੀਸੀ ਨੂੰ ਜੇ ਡੋਬਿਆ ਤਾਂ ਜੂਨੀਅਰ ਨੇ ਡੋਬਿਆ ਤੇ ਨਿਆਣੇ ਨੂੰ ਵੀ ਡੋਬਦੀ ਆ ਜੂਨੀਅਰ ਨੇ ਡੋਬਦੀ ਆ ਇਹ ਚਾਹ ਕੇ ਬੰਦੇ ਬੋਰੇ ਐਡੀਟਰ ਬਣ ਕੇ ਜੂਨੀਅਰ ਨਿਆਣੇ ਨੂੰ ਆ ਜਾਓ ਵੀ ਚੱਕ ਲਓ ਵੀ ਰੱਖ ਲਓ ਹੁਣ ਇੱਕ ਮੈਂ ਗੱਲ ਖਤਮ ਕਰ ਦੇਣੀ ਆ ਇੱਥੇ ਰੇਡੀਓ ਤੇ ਪ੍ਰੋਗਰਾਮ ਤੁਸੀਂ ਕਰਦੇ ਆ ਟੀਵੀ ਤੇ ਕਰਦੇ ਆ ਵਧੀਆ ਤੇ ਸ਼ਹਿਰੀ ਦਾ ਪ੍ਰੋਗਰਾਮ ਬਹੁਤ ਵਧੀਆ ਹੁੰਦਾ ਕਿਉਂਕਿ ਠੀਕ ਆ ਕਈ ਆਪੋ ਆਪਣੇ ਖਿਆਲ ਆ ਸਾਰੇ ਹੋਸਟ ਵਧੀਆ ਆ ਜੀ ਬਿਲਕੁਲ ਮੇਰਾ ਮਤਲਬ ਹੁੰਦਾ ਜਦੋਂ ਤੁਸੀਂ ਕੋਈ ਵਿਸ਼ਾ ਰੱਖਦੇ ਆ ਤੇ ਤੁਹਾਨੂੰ ਗੱਲ ਸੁਣਨੀ ਵੀ ਚਾਹੀਦੀ ਬਿਲਕੁਲ ਬਿਲਕੁਲ ਜੀ ਬਿਲਕੁਲ ਇੱਕ ਦਿਨ ਵਿਸ਼ਾ ਕਿਸੇ ਰੇਡੀਓ ਨੇ ਰੱਖਿਆ ਵੀ ਸਿੱਖ ਸੋਲਟ ਬਹੁਤ ਕਰਦੇ ਆ ਲੋਕ ਜਿਹੜੀ ਕੰਮ ਕਰਾਉਂਦੇ ਆ ਉਹ ਕਰਦੇ ਆ ਪਰ ਮੈਂ ਤੁਹਾਡੇ ਟੀਵੀ ਤੇ ਵੀ ਅੱਜ ਕਹਿ ਦਿੰਦਾ ਜੇ ਇਹ ਸਭ ਤੋਂ ਜ਼ਿਆਦਾ ਜੇ ਹਰਾਸ਼ਮੈਂਟ ਕਰਦੇ ਆ ਸਟੂਡੈਂਟ ਸਟੂਡੈਂਟ ਕੁੜੀਆਂ ਨੂੰ ਕਰਦੇ ਆ ਜੀ ਬਿਲਕੁਲ ਇਹ ਦੇਖੋ ਇਹ ਜਿਹਨਾਂ ਚੀਜ਼ਾਂ ਨੋਟ ਕਰਨੀਆਂ ਚਾਹੀਦੀਆਂ ਇਹ ਪੜਦਾ ਨਹੀਂ ਰੁਕਿਆ ਠੀਕ ਆ ਸਾਡੇ ਬੱਚੇ ਆ ਇਹ ਜਿਹੜੀ ਚਾਹੁੰਦੇ ਨਹੀਂ ਹੈਗੇ ਬਾਕੀ ਜਿਹੜੀ ਪੁਰਾਣਿਆਂ ਦੇ ਨਵਿਆਂ ਦੀ ਹਰ ਵੇਲੇ ਗੱਲ ਚੱਲਦੀ ਰਹਿੰਦੀ ਇਹ ਨਹੀਂ ਕਰਨੀ ਚਾਹੀਦੀ ਅਸੀਂ ਸਾਰੇ ਪੁਰਾਣੇ ਹੀ ਆ ਸਾਰੇ ਨਵੇਂ ਹੀ ਆ ਜੀ ਹਰ ਬੰਦਾ ਨਵਾਂ ਜਿਹਨੇ ਬਿਲਕੁਲ ਸਰ ਰੋਟੀ ਖਾਣੀ ਹਾਂਜੀ ਹਾਂਜੀ ਬਿਲਕੁਲ ਵਾਕਈ ਬਾਕੀ ਦੇਖੋ ਇਹਨਾਂ ਨੂੰ ਜਿਹਦਾ ਇਹ ਚੰਗੇ ਆ ਬਾਕੀ ਮੈਨੂੰ ਨਹੀਂ ਲੱਗਦਾ ਕਿ ਕੋਈ ਬੈਲਾ ਹੀ ਹੋਊਗਾ ਪਰਿਵਾਰ ਜਿਹੜਾ ਕਿਸੇ ਨੂੰ ਸਟੂਡੈਂਟ ਨੂੰ ਕਹਿੰਦਾ ਵੀ ਮੈਂ ਤੈਨੂੰ ਰੱਖਣਾ ਨੀ ਜਾਂ ਕਿੱਦਾਂ ਜਾਂ ਕੋਈ ਸਟੂਡੈਂਟ ਇਦਾਂ ਦਾ ਹੋਊਗਾ ਜੀ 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 ਤੇ ਮੇਰੇ ਏਰੀਆ 'ਚ ਬਥੇਰੇ ਲੋਕ ਰਹਿੰਦੇ ਕਦੇ ਮੈਂ ਸੁਣਿਆ ਨਹੀਂ ਹੈਗਾ ਰਿਸ਼ਤੇਦਾਰ ਦੇ ਵੀ ਰਹਿੰਦੇ ਹੈਗੇ ਆ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਕਦੇ ਸੋਚਣਾ ਚਾਹੀਦਾ ਵੀ ਉਹ ਪੁਰਾਣਾ ਆ ਜੀ ਉਹ ਨਵਾਂ ਆ ਇਹ ਤਾਂ ਪਾੜਿਆ ਪੈਂਦਾ ਕਿਵੇਂ ਦੇਖੋ ਸਰ ਇਸੇ ਪਾੜੇ ਨੂੰ ਖਤਮ ਕਰਨ ਲਈ ਅਸੀਂ ਇੰਟਰਵਿਊਜ਼ ਵੀ ਕਰਦੇ ਆ ਕਈ ਵਾਰੀ ਮਤਲਬ ਕਿਉਂਕਿ ਅਸੀਂ ਇਹਨਾਂ ਨੂੰ ਵੀ ਬੁਲਾਉਂਦੇ ਆ ਹਰ ਸ਼ਖਸ ਨੂੰ ਬੁਲਾਉਂਦੇ ਆ ਤਾਂ ਕਿ ਇੱਥੇ ਸੁਣੀ ਜਾਏ ਤੇ ਜਿਹੜਾ ਗੈਪ ਪਈ ਜਾਂਦਾ ਕਿਉਂਕਿ ਇਹਨੂੰ ਖਤਮ ਕਰਨ ਲਈ ਵੀ ਤਾਂ ਕਿਸੇ ਨੂੰ ਅੱਗੇ ਆਉਣਾ ਪੈਣਾ ਨਾ ਸੋ ਸ਼ਾਇਰ ਇਦਾਂ ਦੇ ਟਾਕ ਸ਼ੋ ਹੋਣਗੇ ਤਾਂ ਹੀ ਇਹ ਪਾੜੇ ਨੂੰ ਖਤਮ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਅਸੀਂ ਸਾਰੇ ਮਿਲ ਕੇ ਕਰ ਸਕਦੇ ਆ ਦੂਜਾ ਜਿਹੜੇ ਜੂਨੀਅਰ ਬਣਾਉਂਦੇ ਜੂਨੀਅਰ ਕੋਈ ਫੈਸਲਾ ਨਹੀਂ ਕਰ ਸਕਦੀ ਹੈਗੀ ਹਾਂਜੀ ਜੇ ਸਾਡੇ ਕੋਲ ਪੈਸੇ ਮਾਰਦਾ ਜਾਂ ਕੁਛ ਮਾਰਦਾ ਤੇ ਲਓ ਤੁਸੀਂ ਲੇਬਰ ਬੋਰਡ ਤੇ ਚੱਲ ਜਾਓ ਬਿਲਕੁਲ ਬਿਲਕੁਲ ਜੀ ਤੇ ਸਾਡੀਆਂ ਵੀ ਪ੍ਰੋਬਲਮ ਆਉਂਦੀਆਂ ਜਿਹੜੇ ਬੰਦੇ ਆਪ ਕੈਸ਼ ਕੰਮ ਕਰਦੇ ਆ ਮਗਰੋਂ ਹਣੀ ਰੌਲਾ ਪਾ ਲੈਂਦੇ ਆ ਜਿਹੜੇ ਦੋ ਚਾਰ ਬੰਦਿਆਂ ਨੇ ਜੂਨੀਅਰ ਬਣਾਈ ਹੁੰਦੀ ਆ ਹੁਣ ਤੇ ਤੁਸੀਂ ਦੇਖਦੇ ਆ ਵੀ ਜੂਨੀਅਰ ਨੇ ਕਿੰਨਾ ਪੈਸਾ ਇਕੱਠਾ ਕੀਤਾ ਜਿਹੜੀਆਂ ਲੇਬਰ ਪਹਿਲਾਂ ਜੂਨੀਅਰ ਨਾਲ ਬਣੀਆਂ ਇੱਥੇ ਇਹ ਜਿਹੜੀਆਂ ਜੂਨੀਅਰ ਨਾਲ ਬਣਦੀਆਂ ਇਹ ਸਟੂਡੈਂਟਾਂ ਨੂੰ ਵੀ ਸੋਚ ਕੇ ਉਹਨਾਂ ਦੇ ਨਾਲ ਚੱਲਣਾ ਚਾਹੀਦਾ ਜੇ ਤੁਹਾਡੇ ਕੋਲ ਪੈਸੇ ਮਾਰਦਾ ਇੱਥੇ ਲੇਬਰ ਬੋਰਡ ਬਣੇ ਹੋ ਤੁਸੀਂ ਕੇਸ ਕਰਦੇ ਹੋ ਜਾਂ ਬਿਲਕੁਲ ਜੀ ਬਿਲਕੁਲ ਇਹ ਥੋੜਾ ਵੀ ਤੁਸੀਂ ਘਰਾਂ ਦੇ ਮੋਹਰੇ ਜਿਵੇਂ ਆਪੇ ਦਾ ਨਹੀਂ ਹੈ ਟੰਟੂ ਵਾਲੇ ਮਜੇ ਦਾ ਜਾ ਜਾ ਕੇ ਲੋਕਾਂ ਦੇ ਘਰਾਂ ਦੇ ਮੁੱਦੇ ਮਜ਼ਾਰੇ ਕਰਦੇ ਆ ਇਹ ਸਿਸਟਮ ਨਹੀਂ ਹੈ ਇੱਥੇ ਜੀ ਬਿਲਕੁਲ ਥੋੜਾ ਜਿਹਾ ਇਹਨਾਂ ਨੂੰ ਜਿਹੜੇ ਇਹ ਮੋਟੀ ਨਿਆਣੇ ਤੁਰਦੇ ਬੱਚਿਆਂ ਦੇ ਵਿੱਚ ਵਿਚਰਦੇ ਆ ਇਹ ਗੱਲਾਂ ਇਹਨਾਂ ਨੂੰ ਦੱਸਣੀਆਂ ਚਾਹੀਦੀਆਂ ਆ ਬਿਲਕੁਲ ਬਾਕੀ ਜਿਹੜਾ ਆ ਪਾੜਾ ਦੂਰ ਕਰੀ ਜਾਂਦੇ ਆ ਵੀ ਲੈ ਜੀ ਉਹ ਪੁਰਾਣੇ ਆ ਗਏ ਨਵੇਂ ਆ ਗਏ ਸਾਰੇ ਇੱਥੇ ਪੁਰਾਣੇ ਆ ਸਾਰੇ ਨਵੇਂ ਆ ਸਾਰੇ ਇੱਦਾਂ ਹੀ ਗੋਡੇ ਰਗੜ ਰਗੜ ਕੇ ਜੀ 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 ਬਿਲਕੁਲ ਸਰ ਜੀ ਥੈਂਕ ਯੂ ਜੀ ਜਿਹੜਾ ਮੁਲਕ ਆ ਜਿਹੜੇ ਲੋਕ ਸਵਰਗ ਨੂੰ ਆ ਬਾਬਿਆਂ ਦੇ ਲੈਣਾ ਲਈ ਬੈਠੇ ਇੰਡੀਆ ਆ ਸਵਰਗ ਹੀ ਆ ਬਿਲਕੁਲ ਜੀ ਬਿਲਕੁਲ ਰਹਿਣਾ ਹੈ ਇਦੋਂ ਵਧੇ ਕੁਛ ਨਹੀਂ ਹੈਗਾ ਜੀ ਬਿਲਕੁਲ ਤੇ ਇੰਨੀ ਗੱਲ ਸੀ ਬਾਕੀ ਮੈਂ ਸੋਰੀ ਆ ਜੀ ਮੇਤੋ ਕੋ ਇਹ ਅਪਸ਼ਬਦ ਬੋਲਿਆ ਗਿਆ ਹੋਵੇ ਨਹੀਂ ਨਹੀਂ ਸਰ ਮੈਂ ਇਹ ਜ਼ਰੂਰ ਕਹਿਣਾ ਵੀ ਤੁਸੀਂ ਤਰੀਕੇ ਵਧੀਆ ਤਰੀਕੇ ਨਾਲ ਰਹੋ ਕਿਸੇ ਦਾ ਰੈਂਟ ਨਾ ਮਾਰੋ ਹਾਂ ਕਿਸੇ ਟਾਈਮ ਤੁਹਾਡੇ ਕੋਲ ਨਹੀਂ ਤੇ ਹੁੰਦਾ ਤੁਸੀਂ ਉਹਦੇ ਨਾਲ ਆਪਣੇ ਅਡਜਸਟਮੈਂਟ ਕਰ ਸਕਦੇ ਆ ਉਹ ਵੱਡੀ ਗੱਲ ਨਹੀਂ ਫਿਰ ਤੁਸੀਂ ਆਪਣਾ ਘਰ ਵਿੱਚ ਪੂਰਾ ਚੱਕੋ ਬਿਲਕੁਲ ਜੀ ਬਿਲਕੁਲ ਠੀਕ ਹੈ ਜੀ ਸਰ ਥੈਂਕ ਯੂ ਜੀ ਥੈਂਕ ਯੂ ਜੀ ਥੈਂਕ ਯੂ ਸੋ ਮਚ ਜੀ